ਸਾਰਿਆਂ ਨੂੰ ਦੇਸੀ ਵਾਈਬਸ 1313 ਦੇ ਉੱਤੇ। ਅੱਜ ਇੱਕ ਜੌਬ ਆਈ ਸੀ ਛੋਟੀ ਜੀ, ਤੇ ਉਹਦੇ ਵਿੱਚ ਕਿਸੇ ਦੇ ਲੈਪਟਾਪ ਦੀ ਹਾਰਡ ਡਰਾਈਵ ਰਿਮੂਵ ਕਰਨੀ ਸੀਗੀ। ਤੇ ਉਸ ਤੋਂ ਪਹਿਲਾਂ ਤੁਹਾਨੂੰ ਅੱਜ ਦਿਖਾਵਾਂਗੇ ਹਾਰਡ ਡਰਾਈਵ ਕਿਵੇਂ। ਉਸ ਤੋਂ ਪਹਿਲਾਂ ਆਹ ਦੇਖੋ ਸਾਡੇ ਆਸਟ੍ਰੇਲੀਆ ਦੇ ਵਿੱਚ ਕਿਵੇਂ ਹੁੰਦਾ ਗਾ, ਲੈਟਰਸ ਡਿਲੀਵਰ ਹੁੰਦੀਆਂ ਨੇ। ਬਾਈ ਬਾਈਕ 'ਤੇ ਆ ਰਿਹਾ, ਕਿਵੇਂ ਲੈਟਰਸ ਡਿਲੀਵਰ ਕਰਕੇ ਗਿਆ, ਪੋਸਟ ਕਰਕੇ ਗਿਆ। ਤੇ ਦੇਖਦੇ ਹਾਂ ਇਹਦੇ ਵਿੱਚ ਮੈਨੂੰ ਲੱਗਦਾ ਵੀ ਅੱਜ ਸਟਿੱਕਰ ਆਏ ਆ ਆਪਣੇ, ਤੇ YouTube ਵੱਲੋਂ ਡਿਲੀਵਰ ਹੋਏ ਨੇ ਸਟਿੱਕਰਸ। ਸੋ ਇਸ ਲੈਪਟਾਪ ਕਹਿ ਗਿਆ, ਇਸ ਲੈਟਰ ਬਾਕਸ 'ਚ ਅੱਜ ਆਪਣੇ YouTube ਦੇ ਸਟਿੱਕਰ ਆਏ ਨੇ, ਤੇ ਆਪਾਂ ਉਹਨਾਂ ਨੂੰ ਕੱਢਾਂਗੇ YouTube ਦੇ ਸਟਿੱਕਰਸ ਨੂੰ ਲੈਟਰ ਬਾਕਸ ਦੇ ਵਿੱਚੋਂ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਕਿ YouTube ਚੈਨਲਸ ਵਾਲਿਆਂ ਨੂੰ ਕਿਵੇਂ ਸਟਿੱਕਰਸ ਡਿਲੀਵਰ ਕਰਦੇ ਆ ਉਹਨਾਂ ਦੇ ਚੈਨਲਸ ਦੇ ਲੇਬਲ ਦੇ ਨਾਲ। ਤੇ ਤੁਹਾਨੂੰ ਹੁਣ ਆਪਾਂ ਅੱਜ ਆਪਣੇ ਕੋਲ ਇਹ ਲੈਪਟਾਪ ਆਇਆ ਹੋਇਆ ਜੌਬ ਦੇ ਲਈ, ਹਾਰਡ ਡਰਾਈਵ ਰਿਮੂਵ ਕਰਨੀ ਆ ਉਸਦੀ। ਇਹ ਹੈਗਾ ਲੈਪਟਾਪ ਡੈਲ ਦਾ 3000 ਸੀਰੀਜ਼, ਤੇ ਤੁਹਾਨੂੰ ਅੱਜ ਦਿਖਾਵਾਂਗੇ ਕਿਵੇਂ ਇਹਦੀ ਹਾਰਡ ਡਰਾਈਵ ਰਿਮੂਵ ਹੁੰਦੀ ਆ। ਸੋ ਸਭ ਤੋਂ ਪਹਿਲਾਂ ਇੱਕ ਸਕਰੂ ਡਰਾਈਵਰ ਤੁਹਾਡੇ ਕੋਲ ਹੋਣਾ ਚਾਹੀਦਾ ਗਾ। ਤੇ ਆਹ ਹੈਗਾ ਸਾਡਾ ਲੈਪਟਾਪ, ਜੌਬ ਆਈ ਹੋਈ ਆ। ਇਹ ਜੌਬ ਆ ਆਪਣੀ ਕਰਨ ਕਸਟਮਰ ਦਾ ਨਾਮ ਆ, ਤੇ ਉਹਨਾਂ ਨੇ ਲੈਪਟਾਪ ਦਿੱਤਾ ਗਾ। ਇਹਦੇ ਵਿੱਚੋਂ ਹਾਰਡ ਡਰਾਈਵ ਆਪਾਂ ਰਿਮੂਵ ਕਰਾਂਗੇ, ਤੇ ਤੁਹਾਨੂੰ ਅੱਜ ਦਿਖਾਵਾਂਗੇ ਕਿਵੇਂ ਲੈਪਟਾਪ 'ਚੋਂ ਹਾਰਡ ਡਿਸਕ ਆਪਾਂ ਕੱਢਦੇ ਹਾਂ ਤੇ ਰੈਮ ਚੇਂਜ ਕਰਦੇ ਹਾਂ। ਛੋਟੀ ਜਿਹੀ ਜੌਬ ਆ, ਬਟ ਥੋੜੇ ਧਿਆਨ ਨਾਲ ਕਰਨੀ ਪੈਣੀ ਆ। ਸਭ ਤੋਂ ਪਹਿਲਾਂ ਆਪਾਂ ਸਕਰੂਜ਼ ਓਪਨ ਕਰ ਲੈਣੇ ਆ। ਇਸ ਦੇ ਆਹ ਜਗ੍ਹਾ ਦੇ ਵਿੱਚ ਹਾਰਡ ਡਰਾਈਵ ਤੇ ਆਪਣਾ ਰੈਮ ਹੁੰਦੀ ਹੈ। ਸਕਰੂ ਓਪਨ ਕਰ ਲਿਆ, ਤੇ ਸਕਰੂਜ਼ ਨੂੰ ਆਪਾਂ ਸਾਈਡ ਤੇ ਰੱਖ ਲੈਣਾ। ਕਿਸੇ ਵੀ ਤਿੱਖੀ ਚੀਜ਼ ਦੇ ਨਾਲ ਆਪਾਂ ਕਵਰ ਨੂੰ ਓਪਨ ਕਰ ਸਕਦੇ ਹਾਂ। ਆਹ ਸੀਗੀ ਤੁਹਾਡੀ ਹਾਰਡ ਡਿਸਕ, ਆਹ ਜਗ੍ਹਾ ਤੇ ਹਾਰਡ ਡਿਸਕ। ਇਹਨੂੰ ਬੜੇ ਹੀ ਧਿਆਨ ਨਾਲ ਰਿਮੂਵ ਕਰਨਾ, ਕਿਉਂਕਿ ਇਹਦੇ ਜਿਹੜੇ ਸੌਕੇਟਸ ਹੁੰਦੇ ਨੇ ਇਹ ਟੁੱਟਣ ਦਾ ਬਹੁਤ ਡਰ ਹੁੰਦਾ। ਤੇ ਆਹ ਹੈਗੀ ਸਾਈਡ ਤੇ ਰੈਮ। ਸੋ ਫਸਟ ਆਫ ਆਲ ਵੀ ਹੈਵ ਟੂ ਰਿਮੂਵ ਦਿਸ ਸਕਰੂਜ਼ with the help of screwdriver. Only one screw, ਇੱਕ ਸਕਰੂ ਹੋਰ ਆਪਾਂ ਰਿਮੂਵ ਕਰ ਲਿਆ। ਹੁਣ ਉਸ ਤੋਂ ਬਾਅਦ ਜਦੋਂ ਇਹਨੂੰ ਆਪਾਂ ਬਾਹਰ ਨੂੰ ਕੱਢਣਾ ਤਾਂ ਬੜੇ ਹੀ ਧਿਆਨ ਨਾਲ ਇਹਨੂੰ ਪੁੱਲ ਉੱਪਰ ਨੂੰ ਕਰਨਾ ਗਾ, ਤਾਂ ਜੋ ਇਹ ਬ੍ਰੋਕਨ ਨਾ ਹੋ ਜਾਏ। ਇਹ ਬਹੁਤ ਹੀ ਨਾਜ਼ੁਕ ਜਿਹੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਆਹ ਜਗ੍ਹਾ ਦੇ ਉੱਤੇ ਇੱਕ ਬਣਿਆ ਹੋਇਆ ਗਾ, ਇਹਦੇ ਸੌਕੇਟਸ ਹੁੰਦੀਆਂ ਨੇ, ਇੱਥੇ ਇਹ ਜੁਆਇਨ ਹੁੰਦੀ ਹੈ। ਸੋ ਈਜ਼ੀਲੀ ਹੌਲੀ ਹੌਲੀ ਰਿਮੂਵ ਕਰਨੀ ਆ। ਸੋ ਹੇਅਰ ਵੀ ਗੋ, ਰਿਮੂਵ ਕਰ ਲਈ ਆਪਾਂ ਹਾਰਡ ਡਰਾਈਵ। ਇਹ ਹਾਰਡ ਡਰਾਈਵ ਤਾਂ ਰਿਮੂਵ ਕੀਤੀ ਹੈ ਕਿਉਂਕਿ ਆਪਾਂ ਇਸ ਦੀ ਚੇਂਜ ਕਰਕੇ ਵੱਡੀ ਹਾਰਡ ਡਰਾਈਵ ਪਾਉਣੀ ਹੈ। ਇਹ 500 GB ਦੀ ਹੈ, ਆਪਾਂ ਇਹ ਤੋਂ ਵੱਡੀ ਪਾਉਣੀ ਹੈ 1 TB ਦੀ, ਤੇ ਇਹਨੂੰ ਆਪਾਂ ਰਿਮੂਵ ਕਰ ਦਿੱਤਾ ਅੱਜ। ਤੇ ਰੈਮ ਰਿਮੂਵ ਕਰਨੀ ਬਹੁਤ ਈਜ਼ੀ ਆ। ਆਹ 2 ਕਲਿੱਪ ਤੁਸੀਂ ਦੇਖ ਰਹੇ ਹੋ ਸਾਈਡਸ ਦੇ ਉੱਤੇ, ਸਿੰਪਲੀ ਇਹਨੂੰ ਪੁੱਲ ਕਰਨਾ ਬਾਹਰਲੇ ਵਾਲੇ ਪਾਸੇ ਨੂੰ, ਤੇ ਇਹ ਆਪਣੇ ਆਪ ਉੱਪਰ ਨੂੰ ਆ ਜਾਏਗੀ। ਹੁਣ ਤੁਸੀਂ ਦੇਖ ਰਹੇ ਹੋ ਇਹ ਉੱਪਰ ਆ ਚੁੱਕੀ ਹੈ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਰਿਮੂਵ ਕਰਤਾ। ਸੋ ਆਪਣੀ ਜੌਬ ਡਨ ਆ, ਵੈਰੀ ਈਜ਼ੀ ਸੀ। ਸੋ ਸਕਰੂ ਡਰਾਈਵਰ ਆਪਣੇ ਸਕਰੂਜ਼ ਗੁੰਮ ਨਾ ਹੋਣ ਤਾਂ ਕਰਕੇ ਆਪਾਂ ਇਹਨਾਂ ਨੂੰ ਦੁਬਾਰਾ ਉਸੇ ਜਗ੍ਹਾ ਤੇ ਪਲੇਸ ਕਰ ਦਾਂਗੇ, ਤਾਂ ਜੋ ਨਵੀਂ ਹਾਰਡ ਡਰਾਈਵ ਜਦੋਂ ਵੀ ਲਾਉਣੀ ਹੈ ਤੇ ਈਜ਼ੀ ਹੋ ਜੇ। ਤੇ ਉਸੇ ਤਰ੍ਹਾਂ ਹੀ ਕਵਰ ਲਗਾ ਦੇਣਾ, ਕਿਉਂਕਿ ਮਿੱਟੀ ਜੇ ਇੱਕ ਵਾਰੀ ਪੈ ਗਈ ਤਾਂ ਇਹਦੇ ਅੰਦਰ ਫਿਰ ਪ੍ਰੋਬਲਮ ਬਹੁਤ ਕ੍ਰੀਏਟ ਹੁੰਦੀ ਹੈ। ਡਿੱਗ ਪਿਆ ਸੀਗਾ, ਕੋਈ ਨਹੀਂ। ਸੋ ਆਲ ਡਨ। ਆ ਸੀ ਆਪਣੀ ਹਾਰਡ ਡਿਸਕ ਤੇ ਆ ਸੀ ਆਪਣੀ ਰੈਮ, ਜੌਬ ਆਲ ਡਨ। ਤੇ ਹੁਣ ਕਸਟਮਰ ਦਾ ਰਿਵਿਊ ਲਵਾਂਗੇ ਜਦੋਂ ਕਸਟਮਰ ਲੈਪਟਾਪ ਪਿਕ ਕਰਨ ਆਊਗਾ, ਵੀ ਉਹਨੂੰ ਆਪਣੀ ਜੌਬ ਕਿਵੇਂ ਲੱਗੀ। ਬਹੁਤ ਹੀ ਈਜ਼ੀ ਸੀਗਾ ਇਹ ਰਿਮੂਵ ਕਰਨਾ। ਤੇ ਅੱਜ ਆਪਣੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਸਾਡੇ YouTube ਦੇ ਸਟਿੱਕਰਸ ਆ ਚੁੱਕੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਥੈਂਕ ਯੂ ਵਾਚਿੰਗ। ਸੋ ਬਹੁਤ ਈਜ਼ੀ ਸੀਗੀ ਇਹ ਜੌਬ,
ਬਾਲੀ ਲੰਬੀ ਜੌਬ ਨਹੀਂ ਸੀ, ਸਿਰਫ ਹਾਰਡ ਡਿਸਕ ਤੇ ਰੈਮ ਰਿਮੂਵ ਕਰਨੀ ਸੀ ਕਿਉਂਕਿ ਇਹਦੇ ਵਿੱਚ ਆਪਾਂ ਨਵੀਂ ਹਾਰਡ ਡਿਸਕ ਤੇ ਰੈਮ ਪਾਉਣੀ ਆ। ਸੋ ਤੁਸੀਂ ਵਾਚ ਤੇ ਸਬਸਕ੍ਰਾਈਬ ਤੇ ਲਾਈਕ ਕਰਦੇ ਰਿਹਾ ਕਰੋ ਵੀਡੀਓਜ਼ ਨੂੰ, ਤਾਂ ਜੋ ਤੁਹਾਨੂੰ ਨਵੀਆਂ ਵੀਡੀਓਜ਼ ਲੈ ਕੇ ਮਿਲਦੇ ਰਹੀਏ। ਹੁਣ ਅਗਲੀ ਵੀਡੀਓ 'ਚ ਤੁਹਾਨੂੰ ਅਸੀਂ ਇਹਦੀ ਸਕਰੀਨ ਵੀ ਰਿਮੂਵ ਕਰਨੀ ਦੱਸਾਂਗੇ ਕਿਵੇਂ ਚੇਂਜ ਹੁੰਦੀ ਆ। ਸੋ ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਲਾਈਕ ਕਰਦੇ ਰਿਹਾ ਕਰੋ ਚੈਨਲ ਨੂੰ ਦੇਸੀ ਵਾਈਬਸ। ਥੈਂਕ ਯੂ।